हाँ जी, ये अपनी कंबाइन TC 5.30 न्यू इंग्लैंड का ब्रांड आ। ठीक है, न्यू इंग्लैंड की कंबाइन आ, मॉडल नंबर TC 5.30। ऐच लोकल मशीन नालों काफ़ी डिफरेंस आ, काफ़ी विशेषतावान है जिदे करके मशीन अपनी थोड़ी खास है। ठीक है जी, मशीन तो नाभे बन रही, काफ़ी तरह की बन रही हैं, लेकिन जी अपनी मशीन है TC 5.30 ऐच की है दूजिया मशीन नालों काफ़ी चेंज है। सब तो पहला कटर वास्ते रील है, ऐसा डाया थोड़ा बड़ा है। ठीक है जी, बड़ा होने नाल की है किसी भी क्रॉप चाप आसानी चला सकते हैं, उधर नाल की है जो सेंटर वाला पैप है उधर थोड़ा मटीरियल आ फस के नहीं चलेगा, रैपिंग नहीं होगी। ठीक है जी, दूजा अपने को टैना के एंगल आप चेंज कर सकते हैं 60, 90, 120 degrees तक। ठीक है जी, कटिंग ब्लेड है तुम देखो, कटिंग ब्लेड ए नट बोल्टिंग माउंटड है, लेकिन नॉर्मल देखा जाए जिन्नी भी लोकल मशीन होनी उन्होंने रिपटड होंगे। अगर अपना फील्ड च कटिंग ब्लेड टुट जाए तो आपां नूं चेंज करने काफ़ी टाइम वेस्ट हो जाता है, लेकिन ऐसे की करना अपने नट लूज करने हैं तो ब्लेड रखना तो नट टाइट करके आप आराम चला सकते हैं। उस तो बाद आता जी अपना जो कटर वार है, यदि विड्थ है 15 फिट चढ़ाई है कटिंग की, टोटल विड्थ है जी 16.5 फिट। ठीक है जी, नॉर्मल अपने जो जिन्नी लोकल मशीन आनी है उन्होंने कटाई होंगी 14 फिट, उन्होंने 1 फिट ज़्यादा है। उस तो बाद आ गया अपना कटर वार, टेबल ऑफर कटर वार, टेबल ऑफर के फिंगर आदि प्रोंग जिन्हों कहने ये स्पैशल माउंटड है, सेफ्टी फीचर एक तो टुट जाना एक टेबल ऑफर के अंदर ही गिरूगी बाहर नहीं करती। दूजा की है जी टेबल ऑफर की फिंगर है, ठीक है जी, ये आर पिन माउंटड है, भी बिच पिन पावे आप आर पिन पावे तो आसानी ना माउंट हो जाती है। ठीक है जी, उसके बाद की है कटिंग ब्लेड जो ड्राइव दी है, उसे अपना बॉबल गेयरबॉक्स लाया जो लैस मेंटेनेंस है, मतलब जीरो मेंटेनेंस है, यदि कोई मेंटेनेंस नहीं, कोई सर्विस नहीं हैगी। सीजन तो पहला अपन सिर्फ तेल फिल करना है, लैवल प्रोपर करके आप चला सकते हैं। ठीक है जी, उस तो बाद आता जी टेबल ऑकर ड्राइव आती है, उसे एक शीयर बोल्ट लग्या हुआ, शीयर बोल्ट का बेनीफिट है अगर बाई चांस थोड़ा मटीरियल ज़्यादा आ टेबल ऑकर से, तो टेबल ऑकर थोड़ा चोक गया तो बोल्ट टुटूगा, थोड़ा पता लगेगा थोड़ा मटीरियल ओवर आ गया, आप मटीरियल कटा शीयर बोल्ट नवा पावे तो चला सकते हैं, जहाँ अपनी कोई फिंगर टुट गई वो फस गई, जो पत्थर आ गया तो अपना शीयर बोल्ट टुटूगा, कोई भी हैवी चीज़ अंदर नहीं जाऊगी, ये सेफ्टी फीचर आ। ठीक है जी, जेडे अपनी कटिंग ब्लेड तो शीयर बोल्ट स्पेयर च ये नाल ही दते हुए तुम देख सकते हैं। उस तो बाद गल आती अपनी अटैचमेंट की, फीडर अटैचमेंट, अपना फीडर की लंबाई जी दूजे मशीन नाल ज़्यादा, जिदे करके अपना फीडर आप उपर बैठे हुए दिखता है, तो कला मशीन कला ऑपरेटर मशीन कटर वाला कला बैठ के अटैच कर सकता है। ठीक है जी, उस तो बाद अगर बैल्टा की गल करिए, जी आप नॉर्मल लोकल मशीन की बैल्ट चढ़ाने ड्राइव कटर वाली ड्राइव, तो आप एक बंदा राउंड दिता, एक बंदा फट के जोरना चढ़ा, लेकिन ऐसे क्या है कि लीवर देता, लीवर ना आप बैल्ट लूज करके आसानी का चढ़ा सकते हैं, आसानी का तार सकते हैं। ठीक है जी, उस तो बाद एक अपना हाइड्रोलिक कनैक्शन है ये जिद आप रील अप डाउन कर सकते हैं, उसके नाल एक इलैक्ट्रिकल मोटर लगी हुई है, ऐसा अपन बेनीफिट आ कि जेडे रील के RPM है, रील के RPM बैठे बैठे ऑपरेटर सीट तो सिर्फ बटन दब के ही कंट्रोल कर सकते हैं, बढ़ा भी सकते हैं घटा भी सकते हैं। ठीक है जी, उसके बाद फीडर पर आ गया जी, फीडर पर आता एक स्लिप क्लच लग्या हुआ, अगर फीडर से ओवर मटीरियल आ गया किसी बाई चांस तो अपनी कोई फटिंग टुट गई, कोई जी शाफ्ट वो नहीं बेंट होगी, स्लिप क्लच स्लिप मारूगा। ठीक है जी, ऑपरेटर को पता लग जूगा क्योंकि जो स्लिप क्लच स्लिप करता है तो काफ़ी आवाज करता है, उसके ऑपरेटर को पता लग जाता है कि मेरा जो फीडर है चोक हो गया। ठीक है जी, उसके बाद थ्रैशर है, थ्रैशर नॉर्मल थ्रैशर है, लेकिन ये कि अपने को सेंसर लगे हुआ जो RPM आपको उत्ते मीटर रीडिंग दिता है भी किन्ने RPM से अपना जो थ्रैशर चल रहा है। ठीक है जी, जो क्लीनिंग शुरू सिस्टम है यदा बहुत सौखा है, डबल किस्ती सिस्टम है। ठीक है जी, जोड़ा क्लीनिंग सिस्टम है ये सब नो बेस्ट अपना। उस तो बाद जो मेन एलीवेटर तो रिटर्न एलीवेटर है, ये भी अपन एक स्लिप क्लच फिट किया हो सेफ्टी लिया मटीरियल ओवर हो जाए। ठीक है जी, तो स्लिप क्लच की करूँगा, स्लिप करूँगा तो अगे ऑपरेटर पता लग गया मेरा जो ऑगर है चोक हो चुके हैं। ठीक है जी, वह की करूँगा लीवर कट्टूगा तो आके चोक खोल के दोबारा चला लूगा, वह थोड़ी बैल्ट भी सेफ होगी, थोड़ा ऑगर भी सेफ हो गया, तो मशीन का कोई लॉस नहीं होया, तो कस्टमर का भी कोई लॉस नहीं होया, भी थोड़ा खेच कोई मटीरियल नहीं गिरया। ठीक है जी,
ਉਹਦੇ ਬਾਅਦ ਆ ਜਾਓ ਪਿੱਛੇ ਅਗਰ ਕਲੀਨਿੰਗ ਦੀ ਗੱਲ ਕਰੀਏ ਤਾਂ ਆਪਣੀ ਮਸ਼ੀਨ 'ਚ ਕੀ ਹੈ ਇੱਕ ਸੀਵ ਐਕਸਟਰਾ ਐਕਸਟਰਾ ਕਿਹੜੀ ਹੈ ਪ੍ਰੀ ਸੀਵ ਨੋਰਮਲ ਮਸ਼ੀਨਾਂ 'ਚ ਕੀ ਹੁੰਦਾ ਅਪਰ ਸੀਵ ਹੁੰਦੀ ਹੈ ਲੋਅਰ ਸੀਵ ਹੁੰਦੀ ਹੈ ਲੇਕਿਨ ਆਪਣੀ ਮਸ਼ੀਨ 'ਚ ਇੱਕ ਸੀਵ ਐਕਸਟਰਾ ਪ੍ਰੀ ਸੀਵ ਇਹ ਦਿੱਤੀ ਹੈ ਬੈਸਟ ਕੁਆਲਿਟੀ ਵਾਸਤੇ ਵੀ ਵੱਧ ਪਰਫੋਰਮੈਂਸ ਹੋਵੇ ਅਤੇ ਜਿਹੜੀ ਗ੍ਰੇਨ ਕਲੀਨਿੰਗ ਦਾ ਏਰੀਆ ਉਹ ਆਪਣਾ ਵੱਧ ਜਾਵੇ ਉਹਦੇ ਕਰਕੇ ਆਪਣੀ ਕਲੀਨਿੰਗ ਦੂਜੀ ਮਸ਼ੀਨਾਂ ਨਾਲੋਂ 30% ਵੱਧ ਹੁੰਦੀ ਹੈ ਉਹ ਤੋਂ ਇਲਾਵਾ ਡਬਲ ਕੈਸਕੇਟਿੰਗ ਏਅਰ ਸਿਸਟਮ ਹੈ ਮਤਲਬ ਵੀ ਹਵਾ ਦੋ ਜਗ੍ਹਾ ਤੋਂ ਲੱਗਦੀ ਹੈ ਉਹਦੇ ਕਰਕੇ ਜਿਹੜੀ ਆਪਣੀ ਕਲੀਨਿੰਗ ਹੈ ਬੈਸਟ ਹੁੰਦੀ ਹੈ ਦੂਜੀਆਂ ਮਸ਼ੀਨਾਂ ਨਾਲੋਂ 30% ਜ਼ਿਆਦਾ ਅਤੇ ਇਹਦੇ ਜਿਹੜੇ ਸਟਾਫ ਵਰਕਰ ਆ ਇਹ ਹੈਵੀ ਡਿਊਟੀ ਸਟਾਫ ਵਰਕਰ ਆ ਦੂਜੀਆਂ ਮਸ਼ੀਨਾਂ ਨਾਲੋਂ ਹੈਵੀ ਆ ਠੀਕ ਹੈ ਜੀ ਸਟਾਫ ਵਰਕਰ ਟੁੱਟਣ ਲਈ ਕੋਈ ਦਿੱਕਤ ਨਹੀਂ ਆਈ ਹੁਣ ਤੱਕ ਅਤੇ ਕੋਈ ਚੱਲਦੇ ਹੋਏ ਸਮੇਂ ਇਹ ਜ਼ਿਆਦਾ ਆਵਾਜ਼ ਨਹੀਂ ਕਰਦੇ ਅਤੇ ਜਿਹੜਾ ਇਹਦਾ ਹਿੱਸਾ ਰੀਅਰ ਹਿੱਸਾ ਜਿਹੜਾ ਇਹਦਾ ਵੀ ਜਿਹੜਾ ਸਾਈਜ਼ ਆ ਬੜਾ ਬੜਾ ਹੋਣ ਦਾ ਕਾਰਨ ਕੀ ਹੈ ਜਿੱਥੋਂ ਤੁਹਾਡੇ ਅਗਲੇ ਟਾਇਰ ਨਿਕਲ ਗਏ ਠੀਕ ਹੈ ਜੀ ਉੱਥੋਂ ਦੀ ਹੀ ਤੁਹਾਡੇ ਪਿਛਲੇ ਟਾਇਰ ਨਿਕਲ ਗਏ ਉਹਦੇ ਨਾਲ ਕਿਹਾ ਤੁਹਾਡਾ ਮਸ਼ੀਨ ਨੂੰ ਜ਼ਿਆਦਾ ਜੰਪ ਨਹੀਂ ਲੱਗਦਾ ਅਗਰ ਛੋਟਾ ਹੋਵੇ ਇਸ ਤਾਂ ਬੜੇ ਟਾਇਰ ਕਿਤੇ ਹੋਰ ਦੀ ਨਿਕਲਣਗੇ ਛੋਟੇ ਹੋਰ ਦੀ ਨਿਕਲਣਗੇ ਤਾਂ ਤੁਹਾਨੂੰ ਜੰਪ ਜ਼ਿਆਦਾ ਲੱਗੂਗਾ ਜੰਪ ਜ਼ਿਆਦਾ ਲੱਗੂਗਾ ਤਾਂ ਮਸ਼ੀਨ 'ਚ ਕੋਈ ਬ੍ਰੇਕ ਜਾਊਗੀ ਠੀਕ ਹੈ ਜੀ ਬ੍ਰੇਕ ਡਾਊਨ ਆ ਸਕਦੀ ਹੈ ਇਹ ਆਪਣਾ ਫਿਊਲ ਟੈਂਕ 300 ਲੀਟਰ ਦੀ ਕਪੈਸਿਟੀ ਆਪਾਂ ਥੋੜ੍ਹਾ ਐਕਸਟਰਾ ਡਾਲ ਦਈਏ ਤਾਂ 310 ਤੋਂ 320 ਤੱਕ ਪੈ ਸਕਦਾ ਉੱਤੇ ਇੰਜਣ ਆ ਕੇ 130 HP ਦਾ ਇੰਜਣ ਆ ਕਮਿਸ ਟਾਟਾ ਕਮਿਸ਼ਨ ਦਾ ਇੰਜਣ ਆ ਜੀ ਠੀਕ ਹੈ ਜੀ 130 HP ਕਪੈਸਿਟੀ ਹੈ ਜੀ ਅਤੇ ਨਾਲ ਲੱਗੀ ਹੋਈ ਰੋਟਰੀ ਸਕਰੀਨ ਸੈਲਫ ਕਲੀਨਿੰਗ ਸਿਸਟਮ ਆ ਇਹ ਇੱਥੇ ਵਾਰ ਵਾਰ ਬੰਦੇ 'ਚ ਜਾ ਕੇ ਕੱਪੜਾ ਮਾਰਨ ਦੀ ਲੋੜ ਨਹੀਂ ਪੈਂਦੀ ਠੀਕ ਹੈ ਜੀ ਉਹਦੇ ਬਾਅਦ ਆ ਜਾਓ ਕਲੀਨਿੰਗ ਫੈਨ 'ਤੇ ਕਲੀਨਿੰਗ ਫੈਨ ਦੀਆਂ ਆਪਣੇ ਕਹਿੰਦੀਆਂ 29 ਸੈਟਿੰਗਾਂ ਨੇ ਠੀਕ ਹੈ ਨੋਰਮਲ ਮਸ਼ੀਨਾਂ 'ਚ ਲੋਕਲ 'ਚ ਕੀ ਹੁੰਦਾ 1-2 ਸੈਟਿੰਗ ਮਿਲੂਗੀ ਤੁਹਾਨੂੰ ਲੇਕਿਨ ਆਪਣੀ ਮਸ਼ੀਨ 'ਚ ਕਿਹਾ 29 ਸੈਟਿੰਗ ਮਿਲਣਗੀਆਂ ਤੁਹਾਨੂੰ ਤੁਸੀਂ ਘੱਟ ਤੋਂ ਘੱਟ RPM 300 ਤੋਂ ਲੈ ਕੇ 1000 ਤੱਕ ਐਡਜਸਟ ਕਰ ਸਕਦੇ ਹਾਂ ਕਿਸੇ ਵੀ ਕ੍ਰੋਪ ਨਾਲ ਇਹਦੇ ਕਰਕੇ ਇਹਨੂੰ ਮਲਟੀ ਕ੍ਰੋਪ ਹਾਰਵੈਸਟਰ ਕਿਹਾ ਜਾਂਦਾ ਕਿਉਂਕਿ ਆਪਾਂ ਹਰੇਕ ਫਸਲ ਦੇ ਹਿਸਾਬ ਨਾਲ ਇਹਦੇ RPM ਘੱਟ ਵੀ ਕਰ ਸਕਦੇ ਹਾਂ ਅਗਰ ਹਲਕੀ ਫਸਲ ਹੈ ਅਤੇ ਹਰ ਹੈਵੀ ਫਸਲ ਆ ਗਈ ਤਾਂ RPM ਵੱਧ ਕਰਕੇ ਵੀ ਚਲਾ ਸਕਦੇ ਹਾਂ ਉਹਦੇ ਕਰਕੇ ਇਹ ਹਰੇਕ ਫਸਲ 'ਚ ਚੱਲਣ ਵਾਸਤੇ ਕਾਮਯਾਬ ਆ ਇੱਕ ਤੁਸੀਂ ਦੇਖੋਗੇ ਥਰੈਸ਼ਰ 'ਤੇ ਇਲੈਕਟ੍ਰਿਕ 'ਤੇ ਮੋਟਰ ਲੱਗੀ ਹੋਈ ਆ ਠੀਕ ਹੈ ਜੀ ਅਗਰ ਆਪਾਂ ਨੇ ਥਰੈਸ਼ਰ 'ਤੇ RPM ਘੱਟ ਵੱਧ ਕਰਨੇ ਆ ਤਾਂ ਉੱਪਰ ਓਪਰੇਟਰ ਬਟਨ ਦੱਬ ਕੇ ਹੀ ਥਰੈਸ਼ਰ 'ਤੇ RPM ਕੰਟਰੋਲ ਕਰ ਸਕਦਾ ਘੱਟੋ ਘੱਟ ਵੱਧ ਤੋਂ ਵੱਧ ਇਹਦੀ ਵੀ ਰੇਂਜ ਆ ਜੋ 300 ਤੋਂ ਲੈ ਕੇ 950 ਤੱਕ ਹੈ ਠੀਕ ਹੈ ਜੀ ਤੁਸੀਂ RPM ਐਡਜਸਟ ਕਰ ਸਕਦੇ ਹਾਂ ਇਹ ਆਪਣੇ ਅਕੈਮੂਲੇਟਰ ਇਹ ਵੀ ਇੰਡੀਆ 'ਚ ਕਿਸੇ ਮਸ਼ੀਨ 'ਚ ਨਹੀਂ ਮਿਲਦੇ ਅਕੈਮੂਲੇਟਰ ਕਹਿੰਦੇ ਨੇ ਆਪਾਂ ਜਾਂ ਸ਼ੋਕ ਅਬਜ਼ੋਰਬਰ ਵੀ ਕਹਿ ਦਿੰਦੇ ਹਾਂ ਇਹ ਕਿਆ ਕਰਦੇ ਆ ਜੋ ਵੀ ਕਟਰ ਵਰਤੇ ਝਟਕਾ ਆਉਂਦਾ ਉਹਨੂੰ ਆਪਣੇ ਅੰਦਰ ਲੈ ਕੇ ਜਦੋਂ ਝਟਕਾ ਮੁੱਕ ਜਾਂਦਾ ਤਾਂ ਉਹਨੂੰ ਰਿਲੀਵ ਕਰ ਦਿੰਦੇ ਹਾਂ ਉਹ ਤੋਂ ਇਲਾਵਾ ਆਪਣੀ ਮਸ਼ੀਨ 'ਚ ਸਭ ਤੋਂ ਬੜੀ ਗੱਲ ਜੋ ਇੰਡੀਆ 'ਚ ਕਿਸੇ ਮਸ਼ੀਨ 'ਚ ਨਹੀਂ ਇਹ ਆਪਣੀ ਮਸ਼ੀਨ ਦਾ ਡਬਲ ਥਰੈਸ਼ਰ ਠੀਕ ਹੈ ਜੀ ਇੱਕ ਥਰੈਸ਼ਰ ਨੋਰਮਲ ਹੁੰਦਾ ਠੀਕ ਹੈ ਜੀ ਉਹ ਤੋਂ ਬਾਅਦ ਆਉਂਦਾ ਬੀਟਰ ਗਾਈਡਰਾਮ ਉਹ ਤੋਂ ਬਾਅਦ ਇਹਦੇ ਵਿੱਚ ਰੋਟਰੀ ਸੈਪਰੇਟਰ ਇੱਕ ਹੋਰ ਥਰੈਸ਼ਰ ਆ ਜੋ ਇਹਦਾ ਸੈਪਰੇਸ਼ਨ ਸਿਸਟਮ ਹੋਰ ਜ਼ਿਆਦਾ ਸਟਰੋਂਗ ਕਰਦਾ ਆਹ ਦੇਖ ਸਕਦੇ ਹੋ ਤੁਸੀਂ ਪਹਿਲਾਂ ਥਰੈਸ਼ਰ ਆ ਗਿਆ ਉਹ ਤੋਂ ਅੱਗੇ ਗਾਈਡਰਾਮ ਅਤੇ ਪਿੱਛੇ ਡਬਲ ਥਰੈਸ਼ਰ ਰੋਟਰੀ ਸੈਪਰੇਟਰ ਕਹਿ ਰਹੇ ਆ ਤਾਂ ਮੇਨ ਕੰਮ ਹੈ ਦਾਣਾ ਇਹਨੂੰ ਅਲੱਗ ਕਰਨਾ ਜੋ ਕੰਪਰੈਸਰ ਕੋਈ ਮਟੀਰੀਅਲ ਆ ਗਿਆ ਉਹਨੂੰ ਖੋਲ੍ਹ ਕੇ ਪਿੱਛੇ ਸਟਾਫਾ ਕਰਨ ਦੇਣਾ ਠੀਕ ਹੈ ਜੀ ਇਹਦੇ ਨਾਲ ਕੀ ਹੈ ਜਿਹੜੀ ਸੈਪਰੇਸ਼ਨ ਦੀ ਕਪੈਸਿਟੀ ਆ ਮਸ਼ੀਨ ਦੀ ਜ਼ਿਆਦਾ ਵੱਧ ਜਾਂਦੀ ਜਿਹਦੇ ਕਰਕੇ ਆਪਣਾ ਸਟਾਫ ਵਰਕਰ ਲੋਸ ਆ ਬਹੁਤ ਲੈਸ ਹੋ ਜਾਂਦਾ ਠੀਕ ਹੈ ਜੀ ਇਹ ਆਪਣਾ ਏਸੀ ਕੈਬਨ ਠੀਕ ਹੈ ਏਸੀ ਔਰ ਨੋਨ ਏਸੀ ਸੇਮ ਬਣਾਉਂਦਾ ਸਿਰਫ ਕਿੱਟ ਅਲੱਗ ਲੱਗਦੀ ਹੈ ਮਸ਼ੀਨ ਆਪਣੀ ਸੇਮ ਆ 5.30 ਅਗਰ ਆਪਾਂ ਨੇ ਕਿੱਟ ਬਾਅਦ 'ਚ ਲਗਾਉਣੀ ਹੈ ਏਸੀ ਦੀ ਬਾਅਦ 'ਚ ਵੀ ਲੱਗ ਸਕਦੀ ਹੈ ਅਤੇ ਪਹਿਲਾਂ ਲੱਗੀ ਲਗਾਈ ਜਾਣੀ ਹੈ ਤਾਂ ਪਹਿਲਾਂ ਵੀ ਆਪਾਂ ਲੈ ਸਕਦੇ ਹਾਂ ਜਿਹੜੀ ਆਪਣੀ ਅੰਦਰ ਓਪਰੇਟਰ ਸੀਟ ਆ ਤਾਂ ਇਹ ਬੈਸਟ ਸੀਟ ਆ ਕੰਫਰਟ ਕੰਫਰਟੇਬਲ ਸੀਟ ਆ ਓਪਰੇਟਰ ਪੂਰੇ ਕੰਫਰਟ ਨਾਲ ਮਸ਼ੀਨ ਚਲਾ ਸਕਦਾ ਜ਼ਿਆਦਾ ਸਮੇਂ ਲਈ ਔਰ ਅਣਥੱਕੇ ਠੀਕ ਹੈ ਜੀ 4 ਫੋਰਵਰਡ ਗੇਅਰ ਆ ਅਤੇ 1 ਰਿਵਰਸ ਆ 3 ਲੀਵਰ ਆਪਣੇ ਕੋਲ ਇੱਕ ਕਟਰ ਵਾਲਾ ਅਪਡਾਊਨ ਇੱਕ ਰੀਲ ਅਪਡਾਊਨ ਅਤੇ ਤੀਜਾ ਹਾਈ ਲੋ ਵਾਲਾ ਠੀਕ ਹੈ ਜੀ ਉਹਦੇ ਨਾਲ ਹੀ ਤੁਸੀਂ 2 ਬਟਨ ਦੇਖੋਗੇ ਇੱਕ ਰੀਲ ਦੇ RPM ਘੱਟ ਵੱਧ ਕਰਨ ਵਾਸਤੇ ਅਤੇ ਦੂਜਾ ਥਰੈਸ਼ਰ ਦੇ RPM ਜੋ ਆਪਣੀ ਐਡਵਾਂਸ ਟੈਕਨੋਲੋਜੀ ਆ ਇੰਡੀਆ 'ਚ ਕਿਸੇ ਮਸ਼ੀਨ 'ਚ ਨਹੀਂ ਹੈ ਠੀਕ ਹੈ ਜੀ ਉਹਦੇ ਬਾਅਦ ਪਿੱਛੇ ਗ੍ਰੇਨ ਟੈਂਕ ਦੇਖੋਗੇ 3000 ਲੀਟਰ ਦੀ ਗ੍ਰੇਨ ਟੈਂਕ ਦੀ ਕੰਪੈਸਿਟੀ ਹੈ ਨੋਰਮਲ 3000 ਲੀਟਰ 27 ਕੁਇੰਟਲ ਨੋਰਮਲ ਮਸ਼ੀਨਾਂ 'ਤੇ 28 ਤੋਂ 20 ਕੁਇੰਟਲ ਹੀ ਮਿਲੂਗਾ ਤੁਹਾਨੂੰ ਠੀਕ ਹੈ ਜੀ ਆਪਣਾ ਗ੍ਰੇਨ ਟੈਂਕ ਵੀ ਦੂਜੀਆਂ ਮਸ਼ੀਨਾਂ ਨਾਲੋਂ ਵੱਡਾ ਠੀਕ ਹੈ ਜੀ ਏਸੀ ਕੈਮਰਾ ਰੂਫ ਲੱਗੀ ਹੋਈ ਹੈ ਜੀ ਪੂਰਾ ਕੰਫਰਟੇਬਲ ਇਹ ਆਪਣੀ ਏਸੀ ਕੈਬਨ ਕੰਬਾਈਨ ਠੀਕ ਹੈ ਜੀ
ਇਹਦੀ ਕੀਮਤ ਜੇ ਆਪਾਂ ਪੰਜਾਬ 'ਚ ਦੇਖਿਆ ਜਾਵੇ ਤਾਂ 29.5 ਲੱਖ, ਠੀਕ ਹੈ ਜੀ। ਅਗਰ ਨੌਨ ਏ ਸੀ ਲੈਂਦੇ ਹਾਂ ਤਾਂ ਉਹਦੀ ਕੀਮਤ ਆਪਣੀ 25.5 ਲੱਖ। ਅਗਰ ਆਪਾਂ ਇਹ ਮਸ਼ੀਨ ਪੂਨੇ ਤੋਂ ਖੁਦ ਲੈ ਕੇ ਆਉਣੀ ਆ ਤਾਂ ਆਪਾਂ ਨੂੰ 1.5 ਲੱਖ ਲੈਸ ਹੋ ਜਾਂਦਾ। ਉਹ ਕਿੱਦਾਂ ਹੋ ਜਾਂਦਾ? ਜਿਹੜੇ ਟਰਾਂਸਪੋਰਟ ਚਾਰਜਿਸ ਸਾਨੂੰ ਪੈਂਦੇ ਆ ਉਹ ਅਸੀਂ ਵਿੱਚ ਐਡ ਕਰਦੇ ਹਾਂ, ਠੀਕ ਹੈ ਜੀ। ਤੁਸੀਂ ਖੁਦ ਲੈ ਕੇ ਆਓਗੇ ਪੂਨੇ ਤੋਂ 1.5 ਲੱਖ ਘਟਾ ਕੇ ਤਾਂ ਇਹਦਾ ਪ੍ਰਾਈਜ਼ ਹੋ ਜਾਂਦਾ, ਜਿਵੇਂ ਨੌਨ ਏ ਸੀ ਦਾ 24 ਲੱਖ ਅਤੇ ਏ ਸੀ ਕੈਬਨ ਦਾ 28 ਲੱਖ, ਠੀਕ ਹੈ ਜੀ। ਠੀਕ ਹੈ ਜੀ ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਇਹਨਾਂ ਨੇ ਕਾਫੀ ਬਰੀਕੀਆਂ ਦੱਸਤੀਆਂ ਮਸ਼ੀਨ ਦੀਆਂ, ਬਹੁਤ ਫੀਚਰ ਹੈ, ਹੋਰ ਵੀ ਐਡਵਾਂਸ ਕਾਫੀ ਫੀਚਰ ਹੈ ਇਹਦੇ ਵਿੱਚ, ਜਿਹੜੇ ਮਿਸਟੇਕ ਹੋ ਗਏ ਹੋਣਗੇ ਉਹਦੇ ਲਈ ਸੋਰੀ।